हाँ जी, सत श्री अकाल। उम्मीद करते हैं सारे ठीक ठाक होवोंगे। तो लगातार आपां कंप्यूटर के पुराने क्वेश्चन डिस्कस कर रहे हैं। कुछ टॉपिक एवें दे ने जिहड़े आपां पहलां डिटेल दे विच डिस्कस नहीं कीते होए, उन्हां ते आपां स्पैशल फोकस कर रहे हैं। जिवें कि उन्हां दे विचों एक टॉपिक हैगा VOIP, ठीक है। सो ये बहुत ही ज़्यादा इंपॉर्टेंट टॉपिक है। ये दो या तीन सवाल पूछे जाते हैं, ठीक है। सो ये तीन पार्ट आपां ऑलरेडी डिस्कस कर चुके हैं। ये चौथा पार्ट है, VOIP है, वॉयस ओवर इंटरनेट प्रोटोकॉल। सो इंटरनेट के नाल असी कॉलिंग ते वीडियो कॉल, ऑडियो ते वीडियो कॉल आप किमें कर सकते हैं, ठीक है। सो उहदे विच चौथा पार्ट है। सो जिवें आपां इस तो पहला देख चुके हैं भी प्रोटोकॉल्स किहड़ियां किहड़ियां ने VOIP दे विच यूज हुंदियां ने। पहले जेकर तुसीं तीन पार्ट नहीं देखे तां उह तुसीं जरूर देखो पहला, क्योंकि इह लड़ी दे विच ही है। चौथा तुहानूं फिर ही समझ आऊगा जेकर तुसीं पहले तीन पार्ट देखे हुए ने, ठीक है। तो ये प्रोटोकॉल आप देख चुके हैं, इन्हों एब्रीवेशन आपको पूछ सकता, ये सारिया थोड़ा मैं दसिया हुई ने। सो ये अज आप डिस्कस करा पहलियाँ दो प्रोटोकॉल इस वीडियो के H.323 एंड SIP, ये प्रोटोकॉल बारे आप गलबात करा, ठीक है। सो पहला आप देखते हैं H.323। H.323 वन ऑफ द फर्स्ट VOIP कॉल सिग्नलिंग एंड कंट्रोल प्रोटोकॉल। ये कहता पहली प्रोटोकॉल सी VOIP दे विच जिहड़ी कॉल सिग्नलिंग ते कंट्रोल प्रोटोकॉल दे विच वरती जांदी, ठीक है। तो इहदी बहुत वड्डे लैवल ते आपां कह सकदे आ भी इंप्लीमेंटेशन हुई है। तो पहली वारी इह 1996 दे विच इंटरनेशनल टेलीकम्युनिकेशन यूनियन द्वारा इह बनाई गई सी प्रोटोकॉल, ठीक है। SIP है जिहड़ी, अगे आपां पढ़ांगे, इत्थे नाल ही दस दिंदा, याद रखना थोड़ा जिहा सौखा हो जांदा कंपैरेटिवली। SIP प्रोटोकॉल है ना जी, वह IETE, ये पता नहीं इंटरनेट इंजीनियरिंग टास्क, पता नहीं एवं F है शायद टास्क फोर्स, अगे पढ़ा उ पता लग जूगा। IETF इंटरनेट इंजीनियरिंग टास्क फोर्स शायद, ठीक है। सो इन द्वारा बनाई गई थी। हुण मेन काम की है H.323 का, इसे ती सवाल भी पूछा सी उन्हें 2021 दे विच, कहिंदा H.323 का की काम है, की करती है ये प्रोटोकॉल। इट स्पेसीफाइज द कंपोनेंट प्रोटोकॉल एंड प्रोसीजर। यह कंपोनेंट कि यूज होंगे ने VOIP कॉल के, प्रोटोकॉल कि ने, प्रोसीजरस कि ने, कादे वास्ते, दैट प्रोवाइड्स मल्टीमीडिया कम्युनिकेशन सर्विसिज, रियल टाइम ऑडियो वीडियो एंड डेटा कम्युनिकेशन ओवर पैकेट नैटवर्क इनकलूड IP बेस्ड नैटवर्क। ये स्पैसीफाई करता भी कि कंपोनेंट ने, वो पार्ट्स ने VOIP के, प्रोटोकॉल कि ने, कि प्रोसीजर सैट ऑफ रूल्स चाहिए ने कम्युनिकेशन परफॉर्म करने के लिए, ऑडियो वीडियो तो डेटा कम्युनिकेशन VOIP के, ठीक है। तो इस दे आपदे जिहड़े H.323 है, कुछ वो कंपोनेंट ने, यानी कि वो प्रोटोकॉल यूज होंगे ने, वो कि ने H.225, H.245, H.235 ते H.450। चल इनू चाहे ए याद कर लो, 225, 35, 45 ते 450। क्लीयर हुई गल, इन्हां दा कल्ले कल्ले बारे आपां पढ़दे हां वी की फंक्शन है। H.225 बारे पढ़दे हां पहले आपां। H.225 इज सिग्नलिंग प्रोटोकॉल दैट यूज फॉर कॉल सैटअप, कॉल कंट्रोल एंड टर्मीनेशन। देखो H.323 जिहड़ी प्रोटोकॉल है, ये भी बहुत सारे फंक्शन परफॉर्म होंगे ने। वह सारे फंक्शन परफॉर्म करने के लिए H.323 दियाँ सब प्रोटोकॉल ने जिहड़ियां इहदे विच ही काम कर रही ने, जां इहदे कंपोनेंट्स ने। उहदे विचों पहला कंपोनेंट हैगा जिहड़ा, वह H.225 है, जिहदा मेन काम की है कॉल सैटअप ते कॉल कंट्रोल करना, ते बाद दे विच जिहनूं कॉल अपनी काम फिनिश हो गया उस तो बाद उहनूं की कर देना, टर्मीनेट कर देना, ठीक है। इट डिफाइंस द मैसेज एंड प्रोसीजर। ये मैसेज के प्रोसीजर डिफाइन करता है, कादे लई, फॉर एस्टैबलिशिंग एंड रिलीजिंग कनैक्शन बिटवीन एंड पॉइंट्स। एंड पॉइंट्स यानी कि सेंडर तो रिसीवर के जेडे मैसेज जाते हैं, कादे लई, प्रोसीजर फॉर एस्टैबलिशिंग एंड रिलीज द कनैक्शन। पहला कनैक्शन सैटअप करने के लिए, फिर रिलीज करने के लिए जेडे मैसेज होंगे ने उन्होंने डिफाइन करता। H.225 सपोर्ट फंक्शन सच एज कॉल सैटअप, उही चीज़ा घुमा फिरा के लिखिया हुई ने, महीने का काम यही है। सो 245 जिहड़ा है इहदे विच नैगोशिएटिंग कैपेबिलिटी हुंदियां ने। हुण सेंडर ते रिसीवर ने आपस दे विच कम्युनिकेट करना, उहनां दे विच पहलां कुछ ना कुछ नैगोशिएशन होगी, दोनों पार्टियां किसे सेंटर पॉइंट ते एग्री करनगियां वी असीं इस तरीके दे नाल कम्युनिकेट करांगे,
ਤਾਂ ਉਹ ਨੈਗੋਸ਼ੀਏਸ਼ਨ ਹੈ ਜਿਹੜੀ ਉਹ ਐਚ ਪੁਆਇੰਟ 245 ਕਰਦਾ, ਠੀਕ ਆ। ਤਾਂ ਇਹਦੇ ਵਿੱਚ ਉਹ ਨੈਗੋਸ਼ੀਏਸ਼ਨ ਦੇ ਵਿੱਚ ਕੋਡੈਕ ਨੈਗੋਸ਼ੀਏਸ਼ਨ ਆ ਜਾਂਦਾ, ਕੋਡੈਕ ਆਪਾਂ ਅੱਗੇ ਪੜ੍ਹਾਂਗੇ, ਕੰਪਰੈਸ਼ਨ ਐਂਡ ਡੀ ਕੰਪਰੈਸ਼ਨ, ਹੈ ਨਾ, ਅਤੇ ਬੈਂਡਵਿਡਥ ਐਲੋਕੇਸ਼ਨ ਹੋ ਗਈ, ਅਤੇ ਸਪਲੀਮੈਂਟਰੀ ਸਰਵਿਸ ਡਿਊਰਿੰਗ ਕਾਲ, ਕੰਟਰੋਲ ਆਫ ਸਪਲੀਮੈਂਟਰੀ ਸਰਵਿਸ, ਜਿਵੇਂ ਕਾਲ ਰਿਕਾਰਡ ਵਗੈਰਾ ਕਰਨੀ, ਉਹ ਸਾਰੀਆਂ ਸਪਲੀਮੈਂਟਰੀ ਸਰਵਿਸਿਸ ਆ ਜਾਂਦੀਆਂ ਨੇ, ਠੀਕ ਹੈ। ਐਚ ਪੁਆਇੰਟ 235 ਸਕਿਉਰਿਟੀ ਮੈਕਾਨਿਜ਼ਮ ਹੈ ਜਿਹੜਾ ਐਚ ਪੁਆਇੰਟ 323 ਦਾ, ਉਹ ਕਿਹੜੀ ਪ੍ਰੋਟੋਕਾਲ ਪ੍ਰੋਵਾਈਡ ਕਰਦੀ ਹੈ ਐਚ ਪੁਆਇੰਟ 235। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਸਵਾਲ ਬਣ ਸਕਦਾ ਵੀ ਐਚ ਪੁਆਇੰਟ 323 ਦੇ ਵਿੱਚ ਕਿਹੜਾ ਕੰਪੋਨੈਂਟ ਸਕਿਉਰਿਟੀ ਪ੍ਰੋਵਾਈਡ ਕਰਦਾ। ਐਚ ਪੁਆਇੰਟ 235 ਹੈ ਜਿਹੜਾ ਇਹ ਇਨਕ੍ਰਿਪਟਿੰਗ ਐਂਡ ਅਥੈਂਟੀਕੇਟਿੰਗ ਐਚ ਪੁਆਇੰਟ 323 ਕਮਿਊਨੀਕੇਸ਼ਨ, ਜਿਹੜਾ ਐਚ ਪੁਆਇੰਟ 323 ਦੇ ਵਿੱਚ ਕਮਿਊਨੀਕੇਸ਼ਨ ਹੋ ਰਿਹਾ ਹੁੰਦਾ ਉਹਨੂੰ ਇਨਕ੍ਰਿਪਟ ਕਰਦਾ, ਅਤੇ ਅਥੈਂਟੀਕੇਸ਼ਨ ਕਰਨਾ ਕਿਹਦਾ ਕੰਮ ਐਚ ਪੁਆਇੰਟ 235 ਦਾ। ਇਟ ਇਨਸ਼ੋਰ ਦੀ ਕੋਨਫੀਡੈਂਸ਼ਲਿਟੀ ਐਂਡ ਇੰਟੀਗ੍ਰਿਟੀ, ਆਪਾਂ ਇਹ ਦੋਨੇ ਚੀਜ਼ਾਂ ਪੜ੍ਹ ਚੁੱਕੇ ਹਾਂ ਸਕਿਉਰਿਟੀ ਵਾਲੇ ਚੈਪਟਰ ਦੇ ਵਿੱਚ। ਕੋਨਫੀਡੈਂਸ਼ਲਿਟੀ ਹੁੰਦਾ ਵੀ ਸਾਡਾ ਡੇਟਾ ਨੂੰ ਕੋਈ ਦੇਖ ਨਾ ਸਕੇ, ਇੰਟੀਗ੍ਰਿਟੀ ਹੁੰਦਾ ਉਹਦੀ ਵੈਲਿਊ ਕੋਈ ਚੇਂਜ ਨਾ ਕਰ ਸਕੇ। ਸੋ ਦੋਨੋਂ ਹੀ ਫੀਚਰ ਕੌਣ ਪ੍ਰੋਵਾਈਡ ਕਰਦਾ? ਐਚ ਪੁਆਇੰਟ 235। ਫਿਰ ਆ ਗਿਆ ਐਚ ਪੁਆਇੰਟ 450। ਐਚ ਪੁਆਇੰਟ 450 ਡਿਫਾਈਨ ਸਪਲੀਮੈਂਟਰੀ ਸਰਵਿਸਿਸ, ਜਿਹੜੀਆਂ ਆਪਾਂ ਪਿੱਛੇ ਜੀ ਗੱਲ ਕੀਤੀ ਸੀ ਹੁਣੀ, ਸਪਲੀਮੈਂਟਰੀ ਸਰਵਿਸਿਸ ਕਿਹੜੀਆਂ ਕਿਹੜੀਆਂ ਨੇ? ਕਾਲ ਟ੍ਰਾਂਸਫਰ ਹੋ ਗਈ, ਕਾਲ ਡਾਇਵਰਜ਼ਨ ਹੋ ਗਈ, ਕਾਲ ਹੋਲਡ 'ਤੇ ਰੱਖਣੀ, ਕਾਲ ਪਾਰਕ, ਹੈ ਨਾ। ਕਾਲ ਪਾਰਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਥੇ ਦੁਬਾਰੇ ਦੱਸ ਦਿੰਦੇ ਹਾਂ। ਕਾਲ ਪਾਰਕ ਦੇ ਫੀਚਰ ਅਵੇਲੇਬਲ ਇਨ ਮੈਨੀ ਟੈਲੀਫੋਨ ਸਿਸਟਮ ਇਨਕਲੂਡਿੰਗ ਵੋਇਸ ਓਵਰ ਇੰਟਰਨੈਟ ਪ੍ਰੋਟੋਕੋਲ ਸਿਸਟਮ ਦੈਟ ਅਲਾਊਜ਼ ਏ ਯੂਜ਼ਰ ਟੂ ਪਲੇਸ ਏ ਐਕਟਿਵ ਕਾਲ ਔਨ ਹੋਲਡ। ਤੁਸੀਂ ਤੁਹਾਡੇ ਕੋਲ ਕੋਈ ਕਾਲ ਚੱਲ ਰਹੀ ਹੈ, ਐਕਟਿਵ ਕਾਲ ਹੈ, ਉਹਨੂੰ ਆਪਾਂ ਕੀ ਕਰਾਂਗੇ? ਹੋਲਡ 'ਤੇ ਪਾ ਦਾਂਗੇ, ਤਾਂ ਇਸ ਨੂੰ ਪਾਰਕ ਬੋਲਿਆ ਜਾਂਦਾ। ਇਟ ਇਜ਼ ਏ ਸਪੈਸਿਫਿਕ ਐਕਸਟੈਂਸ਼ਨ ਔਰ ਲੋਕੇਸ਼ਨ ਵਿਦ ਇਨ ਦਾ ਫੋਨ ਸਿਸਟਮ। ਅਤੇ ਜਿਹੜੀ ਪਾਰਕ ਕੀਤੀ ਹੋਈ ਕਾਲ ਹੁੰਦੀ ਹੈ ਉਹ ਬਾਅਦ ਦੇ ਵਿੱਚ ਦੈਨ ਦੀ ਰਿਟਰੀਵਡ ਔਰ ਪਿਕਡ ਅਪ ਬਾਏ ਅਨਦਰ ਯੂਜ਼ਰ ਐਟ ਲੇਟਰ ਟਾਈਮ। ਜਿਹੜੀ ਤੁਸੀਂ ਹੋਲਡ ਕਰਕੇ ਕਾਲ ਰੱਖਤੀ, ਤੁਸੀਂ ਚਲੇ ਗਏ, ਬਾਅਦ ਦੇ ਵਿੱਚ ਕੋਈ ਹੋਰ ਯੂਜ਼ਰ ਉਸ ਕਾਲ ਨੂੰ ਪਿੱਕ ਕਰ ਸਕਦਾ, ਇਸ ਨੂੰ ਕਾਲ ਪਾਰਕ ਬੋਲਦੇ ਹਾਂ। ਉਹ ਸਾਰੀਆਂ ਫੰਕਸ਼ਨੈਲਿਟੀ ਨੇ ਜਿਹੜੀਆਂ ਇਹ ਕਾਹਦੇ 'ਚ ਨੇ? ਐਚ ਪੁਆਇੰਟ 450 ਦੇ ਵਿੱਚ ਨੇ, ਇਹ ਵੀ ਇੰਪੋਰਟੈਂਟ ਹੈ, ਯਾਦ ਰੱਖਿਓ। ਅੱਗੇ ਆ ਗਈਆਂ ਸਰਵਿਸਿਸ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਦਾ ਐਚ ਪੁਆਇੰਟ 323। ਸਰਵਿਸਿਸ ਆਲਮੋਸਟ ਸੇਮ ਹੀ ਹੋਣਗੀਆਂ ਜਿਹੜੀਆਂ ਆਪਾਂ ਇਸ ਤੋਂ ਪਹਿਲਾਂ ਵਾਲੇ ਪਾਰਟਸ ਦੇ ਵਿੱਚ ਪੜ੍ਹੀਆਂ ਨੇ, ਜਿਹੜੀਆਂ BOIP ਸਰਵਿਸ ਔਫਰ ਕਰਦਾ, ਹੈ ਨਾ, ਉਹੀ ਸਾਰੀਆਂ ਸਰਵਿਸਿਸ ਐਚ ਪੁਆਇੰਟ 323 ਔਫਰ ਕਰਦਾ, ਜਾਂ ਤੁਸੀਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਇਹ ਸਾਰਾ ਇੱਕ BOIP ਹੈ। ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਟੋਕਾਲਸ ਨੇ ਜਿਵੇਂ ਐਚ ਪੁਆਇੰਟ 323 ਅਤੇ ਸਿਪ। ਜਿਹੜੀਆਂ ਸਰਵਿਸਿਸ BOIP ਦਿੰਦਾ ਉਹ ਕਿਹਦੇ ਦੁਆਰਾ ਦਿੱਤੀਆਂ ਗਈਆਂ ਨੇ? ਚਾਹੇ ਤਾਂ ਇਹ ਪ੍ਰੋਟੋਕਾਲ ਯੂਜ਼ ਹੁੰਦੀ ਹੈ, ਚਾਹੇ ਇਹ ਯੂਜ਼ ਹੁੰਦੀ ਹੈ, ਤਾਂ ਤੁਹਾਨੂੰ ਇਹੀ ਲੱਗੂਗਾ ਵੀ ਚੀਜ਼ਾਂ ਪੜ੍ਹ ਚੁੱਕੇ ਹਾਂ, ਦੁਬਾਰਾ ਦੁਬਾਰਾ ਰਿਪੀਟ ਹੋ ਰਹੀਆਂ। ਅਸਲ ਦੇ ਵਿੱਚ ਪਹਿਲਾਂ ਆਪਾਂ ਇਹਦੀਆਂ ਸਰਵਿਸਿਸ ਪੜ੍ਹੀਆਂ ਨੇ, ਉਹ ਹੈਗੀਆਂ ਕਿਹਦੀਆਂ ਸਰਵਿਸਿਸ ਨੇ? ਹੈਗੀਆਂ ਤਾਂ ਉਹ ਪ੍ਰੋਟੋਕਾਲ ਦੀਆਂ ਸਰਵਿਸਿਸ ਹੀ ਨੇ, ਹੈ ਨਾ। ਸੋ ਪਹਿਲਾ ਹੈਗਾ ਕਾਲ ਸੈਟਅਪ ਐਂਡ ਟੀਅਰ ਡਾਊਨ। ਐਚ ਪੁਆਇੰਟ 323 ਅਨੇਬਲਸ ਦੀ ਇਸਟੈਬਲਿਸ਼ਮੈਂਟ ਐਂਡ ਟਰਮੀਨੇਸ਼ਨ ਆਫ ਕਮਿਊਨੀਕੇਸ਼ਨ ਸੈਸ਼ਨ। ਜਿਹੜਾ ਕਹਿੰਦਾ ਐਚ ਪੁਆਇੰਟ 323 ਹੈ ਉਹ ਅਨੇਬਲਸ ਦੀ ਇਸਟੈਬਲਿਸ਼ਮੈਂਟ ਐਂਡ ਟਰਮੀਨੇਸ਼ਨ ਆਫ ਕਮਿਊਨੀਕੇਸ਼ਨ ਸੈਸ਼ਨਸ ਬਿਟਵੀਨ ਐਂਡ ਪੁਆਇੰਟਸ। ਇਹ ਕਹਿੰਦਾ ਪਹਿਲਾਂ ਕਮਿਊਨੀਕੇਸ਼ਨ ਨੂੰ ਇਸਟੈਬਲਿਸ਼ ਕਰਦਾ ਅਤੇ ਬਾਅਦ ਦੇ ਵਿੱਚ ਉਹ ਟਰਮੀਨੇਸ਼ਨ ਕਰਦਾ, ਐਂਡ ਪੁਆਇੰਟਸ ਕਹਿੰਦਾ ਉਹ ਸੈਂਡਰ ਅਤੇ ਰਿਸੀਵਰ ਨੂੰ। ਇਟ ਇਨਕਲੂਡਸ ਕਾਲ ਸਿਗਨਲਿੰਗ ਪ੍ਰੋਟੋਕਾਲ ਸੱਚ ਐਜ ਐਚ ਪੁਆਇੰਟ 225। ਇਹਦੇ ਵਿੱਚ ਕਾਲ ਸਿਗਨਲਿੰਗ ਪ੍ਰੋਟੋਕਾਲ ਹੁੰਦੀਆਂ ਨੇ ਜਿਵੇਂ ਐਚ ਪੁਆਇੰਟ 225 ਆਪਾਂ ਹੁਣੀ ਪੜ੍ਹ ਕੇ ਗਏ ਹਾਂ, ਦੈਟ ਫੈਸਿਲੀਟੇਟ ਕਾਲ ਸੈਟਅਪ, ਉਹੀ ਚੀਜ਼ਾਂ ਆ ਗਈਆਂ ਨਾ ਸੈਟਅਪ ਦੇ ਲਈ ਐਚ ਪੁਆਇੰਟ 225 ਵਰਤੀ ਜਾਂਦੀ ਹੈ। ਫਿਰ ਆ ਗਿਆ ਆਡੀਓ ਕਮਿਊਨੀਕੇਸ਼ਨ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਜਿਹਨੂੰ IP ਟੈਲੀਫੋਨੀ ਵੀ ਕਿਹਾ ਜਾਂਦਾ। ਅਤੇ ਸਵਾਲ ਪੁੱਛਿਆ ਗਿਆ ਸੀਗਾ ਵੀ ਹੇਠ ਲਿਖਿਆ ਜੋ ਕਿਹੜੀਆਂ ਸਰਵਿਸਿਸ ਨੇ ਜਿਹੜੀਆਂ ਐਚ ਪੁਆਇੰਟ 323 ਪ੍ਰੋਵਾਈਡ ਕਰਦਾ, ਤਾਂ ਉਹਦੇ ਵਿੱਚ ਇੱਕ ਆਪਸ਼ਨ ਸੀਗਾ IP ਟੈਲੀਫੋਨੀ, ਤਾਂ ਉਹਦਾ ਮਤਲਬ ਵੀ ਆਡੀਓ ਕਮਿਊਨੀਕੇਸ਼ਨ ਸਪੋਰਟ ਕਰਦਾ IP ਟੈਲੀਫੋਨੀ, ਅਲਾਇੰਗ ਫੋਰ ਟਰਾਂਸਮਿਸ਼ਨ ਆਫ ਵੋਇਸ ਸਿਗਨਲ ਓਵਰ IP ਨੈਟਵਰਕ। ਇਟ ਫੈਸਿਲੀਟੇਟ ਦੀ ਡਿਜੀਟਾਈਜੇਸ਼ਨ ਕੰਪਰੈਸ਼ਨ ਪੈਕਟਾਈਜੇਸ਼ਨ, ਮਤਲਬ ਕਿ ਸਮਾਲ ਪੈਕਟਸ ਦੇ ਵਿੱਚ ਉਹਨੂੰ ਕੀ ਕਰ ਦੇਣਾ? ਬ੍ਰੇਕ ਕਰ ਦੇਣਾ, ਫਿਰ ਉਹਨੂੰ ਸੈਂਡ ਕਰ ਦੇਣਾ ਨੈਟਵਰਕਸ ਦੇ ਵਿੱਚ। ਡਿਜੀਟਾਈਜੇਸ਼ਨ ਅਤੇ ਕੰਪਰੈਸ਼ਨ ਉਹਦਾ ਸਾਈਜ਼ ਛੋਟਾ ਕਰ ਦੇਣਾ, ਠੀਕ ਹੈ। ਅਤੇ ਉਹਦੇ ਲਈ ਕੋਡੈਕ ਵਗੈਰਾ ਯੂਜ਼ ਹੁੰਦੇ ਨੇ, ਆਪਾਂ ਸਾਰਾ ਪੜ੍ਹ ਹੀ ਚੁੱਕੇ ਹਾਂ। ਅੱਗੇ ਹੈ ਵੀਡੀਓ ਕਮਿਊਨੀਕੇਸ਼ਨ। ਵੀਡੀਓ ਕਮਿਊਨੀਕੇਸ਼ਨ ਨੂੰ ਵੀਡੀਓ ਟੈਲੀਫੋਨੀ ਕਿਹਾ ਜਾਂਦਾ, ਹੈ ਨਾ, ਅਤੇ ਜਿਹੜਾ ਸੀਗਾ ਆਡੀਓ ਉਹਨੂੰ IP ਟੈਲੀਫੋਨੀ ਬੋਲਦਾ ਸੀ, ਇਹ ਵੀ ਆਪਾਂ ਯਾਦ ਰੱਖਣਾ।
एच पॉइंट 323 प्रोवाइड सर्विसेज फॉर रियल टाइम वीडियो कम्युनिकेशन ओवर आईपी नेटवर्क्स। इट सपोर्ट्स वीडियो कोडेक, ये वीडियो जिवें ऑडियो दे लई ऑडियो कोडेक अलग होंदे ने, आपां आउण वाले पार्ट्स दे विच पढ़ांगे। ऑडियो कोडेक्स होंदे ने, वीडियो कोडेक्स होंदे ने, वीडियो दी पैकेटाइजेशन एंड प्रोटोकॉल सच एज एच पॉइंट 225 एंड एच पॉइंट 245, ये भी प्रोटोकॉल इस सर्विसेज दे लई यूज कीतियां जांदियां ने, है ना। नैक्सट डेटा कम्युनिकेशन, ऑडियो वीडियो तो बिना अडिशनल जिहड़ा भी डेटा कम्युनिकेशन हुंदा है वह भी एच पॉइंट 323 प्रोवाइड करता। नैक्सट सप्लीमेंटरी सर्विसिज जिहड़ियां हुणी पढ़ के आया, कॉल ट्रांसफर, कॉल नूं फॉरवर्ड करना, होल्ड करना, पार्क करना, फिर रिट्रीव करना, यह सारियां सर्विसिज कौन प्रोवाइड करता, एच पॉइंट 323 दे सर्विसिज दे अंडर ही यह आउंदा। नैक्सट है एड्रैसिंग एंड राउटिंग, एच पॉइंट 323 इनकॉरपोरेट मैकानिज़म, ये एड्रैसिंग दसदा हो कि आई पी एड्रैस यूज किए जाते हैं, ये कि एड्रैस होंगे ने एच पॉइंट 323 के, आई पी एड्रैस, ई पॉइंट 164 टैलीफोन नंबर, एक स्पैसिफिक स्कीम है टैलीफोन नंबर की, ये यूज की जाती है। तो एक होंगे यूनीफॉर्म रिसोर्स आइडेंटीफायर, ये तीन तरह के बेसिकली एड्रैस ये यूज किए जाते हैं, तुम्हें याद रखना, ठीक है। नैक्सट सिक्योरिटी एंड ऑथेंटिकेशन, ये आप पढ़ के गए हैं भी जोड़ा 235 है वह सिक्योरिटी एंड ऑथेंटिकेशन सर्विसिज, इनक्रिप्शन डीक्रिप्शन इंटीग्रिटी वगैरह प्रोवाइड करता है, भी सर्विस है। हुण आपां देखते हैं सवाल, देखते हैं एमसीक्यू क्वेश्चन किहड़े किहड़े हो सकते हैं इस टॉपिक दे नाल। विच ऑफ द फॉलोइंग इज ए सर्विस फैसिलिटेटेड बाय एच पॉइंट 323 प्रोटोकॉल इन वीओआईपी। कहिंदा देखो ध्यान नाल पढ़ो, कहिंदा विच ऑफ द फॉलोइंग इज ए सर्विसिज, सॉरी सर्विस फैसिलिटेटेड बाय एच पॉइंट 323 प्रोटोकॉल इन वीओआईपी। कहिंदा वीओआईपी द्वारा ਕਿਹੜੀਆਂ ਸਰਵਿਸਿਜ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਆਈ ਪੀ ਟੈਲੀਫੋਨੀ ਆਪਾਂ ਹੁਣੀ ਪੜ੍ਹਿਆ, ਠੀਕ ਆ, ਜਿਹੜਾ ਆਡੀਓ ਕਾਲ ਹੁੰਦਾ, ਵੀਡੀਓ ਟੈਲੀਫੋਨੀ ਵੀ ਪੜ੍ਹਿਆ ਆਪਾਂ, ਸਾਈਮਲਟੇਨੀਅਸ ਆਡੀਓ ਵੀਡੀਓ ਐਂਡ ਡੇਟਾ ਕਮਿਊਨੀਕੇਸ਼ਨ, ਇਹ ਵੀ ਠੀਕ ਆ। ਇੱਥੇ ਆਪਾਂ ਆਡੀਓ ਵੀਡੀਓ ਕਾਲ ਵੀ ਕਰ ਹੀ ਸਕਦੇ ਨਾ, ਜਿਹੜੀ ਵੀਡੀਓ ਚੱਲ ਰਹੀ ਉਹਦੇ 'ਚ ਆਡੀਓ ਆਡੀਓ ਵੀ ਆ ਰਹੀ ਹੁੰਦੀ ਆ। ਸੋ ਇਹ ਤਿੰਨੋਂ ਹੀ ਠੀਕ ਨੇ, ਸੋ ਇਹਦਾ ਫਿਰ ਸੀ ਆਂਸਰ ਆ ਆਪਣੇ ਕੋਲ। ਕਲੀਅਰ ਹੋਈ ਗੱਲ। ਨੈਕਸਟ ਜਿਵੇਂ ਹੈਗਾ, ਵਿੱਚ ਉਹਦੀ ਫੋਲੋਇੰਗ ਸਟੇਟਮੈਂਟ ਇਜ਼ ਟਰੂ ਰਿਗਾਰਡਿੰਗ ਐਚ ਪੁਆਇੰਟ 323 ਪ੍ਰੋਟੋਕੋਲ ਇਨ ਵੀਓਆਈਪੀ। ਕਹਿੰਦਾ ਐਚ ਪੁਆਇੰਟ 323 ਜਿਹੜੀ ਪ੍ਰੋਟੋਕੋਲ ਹੈ ਉਹਦੇ ਰਿਗਾਰਡਿੰਗ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਟਰੂ ਹੈ, ਟਰੂ ਪੁੱਛਿਆ ਨਾ ਆਪਾਂ ਨੂੰ ਉਹਨਾਂ ਨੇ, ਠੀਕ ਹੈ। ਇਟ ਇਜ਼ ਏ ਵੀਓਆਈਪੀ ਸਟੈਂਡਰਡ, ਜਿਹੜਾ ਕਹਿੰਦਾ ਐਚ ਪੁਆਇੰਟ 323 ਹੈ ਇਹ ਵੀਓਆਈਪੀ ਦਾ ਸਟੈਂਡਰਡ ਹੈ ਫੋਰ ਡਿਫਾਈਨਿੰਗ ਦੀ ਕੰਪੋਨੈਂਟ ਪ੍ਰੋਟੋਕੋਲ ਐਂਡ ਪ੍ਰੋਸੀਜਰ। ਆਪਾਂ ਪੜ੍ਹ ਕੇ ਆਏ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹੀ ਥਿਊਰੀ ਵਾਲਾ ਮੇਨ ਪੁਆਇੰਟ ਹੈ ਜਿਹੜਾ ਕਿ ਇਹ ਇਸ ਦੇ ਵਿੱਚ ਪੁੱਛ ਲੈਂਦਾ ਹੁੰਦਾ। ਇਟ ਇਜ਼ ਏ ਵੀਓਆਈਪੀ ਪ੍ਰੋਟੋਕੋਲ ਦੈਟ ਇਟ ਇਜ਼ ਏ ਵੀਓਆਈਪੀ ਪ੍ਰੋਟੋਕੋਲ ਸੋਰੀ ਇਟ ਇਜ਼ ਏ ਵੀਓਆਈਪੀ ਸਟੈਂਡਰਡ ਫੋਰ ਡਿਫਾਈਨਿੰਗ ਦੀ ਕੰਪੋਨੈਂਟ ਪ੍ਰੋਟੋਕੋਲ ਐਂਡ ਪ੍ਰੋਸੀਜਰ। ਤਾਂ ਪਹਿਲਾ ਸਟੇਟਮੈਂਟ ਬਿਲਕੁਲ ਠੀਕ ਆ। ਦੂਸਰਾ ਆਪਾਂ ਦੇਖਦੇ ਹਾਂ, ਇਟ ਪ੍ਰੋਵਾਈਡਸ ਰੀਅਲ ਟਾਈਮ ਮਲਟੀਮੀਡੀਆ ਸੈਸ਼ਨ ਓਵਰ ਪੈਕਟਸ ਵਿੱਚ ਨੈਟਵਰਕ। ਤਾਂ इट प्रोवाइड्स रियल टाइम मल्टीमीडिया सैशन, तो यह रियल टाइम मल्टीमीडिया सैशन प्रोवाइड करता। तो ये भी आप पढ़ के आए हैं भी रियल टाइम मल्टीमीडिया सैशन का मतलब कि वीडियो कॉल कर सकते हैं, ऑडियो ऑनलाइन आप, है ना, ओवर पैकेट्स विच नैटवर्क। ये जो हूँ वीओआईपी होंगे ये तो होंगे ही पैकेट स्विच में फॉलो करता, आप पढ़िया सी सर्किट स्विचिंग ते पैकेट स्विचिंग की होंगे, तो ये भी फिर दोनों ही ठीक ने। सो नैक्सट पार्ट के आप देखते हैं भी सिप, सिप एक प्रोटोकॉल है, सैशन इनीशिएशन प्रोटोकॉल। कॉल कंट्रोल दीयां दो वड्डियां प्रोटोकॉल एच पॉइंट 323 ते दूसरी सिप, पहली आपां डिस्कस कर ली, दूजी देखदे हां। सिप जिहड़ा है, सिप इज ए ओपन स्टैंडर्ड प्रोटोकॉल डिफाइंड बाय इंटरनेट इंजीनियरिंग टास्क फोर्स। तुहानूं दस्सिया सी मैं IETF द्वारा यह बनाई गई एंड वाइडली अडोप्टड फॉर वीओआईपी एंड मल्टीमीडिया कम्युनीकेशन। ये वाइडली अडोप्ट हुई, यह एच पॉइंट 323 के नालों भी ज़्यादा इफेक्टिव सी, तो यह ज़्यादा अडोप्ट हुई, है ना। कहना इट ऑफर फलैक्सीबिलिटी, देखो ये आह चीज़ा समझने वाली ने, इन्हें चो क्वेश्चन पूछूगा फलैक्सीबिलिटी। कहना यह फलैक्सीबिलिटी ऑफर करता, फलैक्सीबल का मतलब होंगे भी कोई भी चीज़ को आप फड़ के जिन्ना मर्जी मोड़ दिए टुटे ना, तो उन्होंने फलैक्सीबल बोल दें। जिड़ी चीज़ जिमें पेन है फलैक्सीबल नहीं है, इन्होंने इतों फड़ के मरोड़ूंगा वो टुट जूगा, कोई प्लास्टिक की चीज़ लै लगी वो एन लग जाती, वो फलैक्सीबल होंगी है। तो प्रोटोकॉल फलैक्सीबल किमें होगी, तो यही जी सिप है ये प्रोटोकॉल इंडिपेंडेंस है, तो ये जिन्या भी प्रोटोकॉल काम कर दें होर आप इंप्लीमेंट कर सकते सारिया तो इंडिपेंडेंट है,
यानी कि इंडिपेंडेंटली काम करती है। तो तुसीं कोई भी नवी प्रोटोकॉल उहदे स्टैंडर्ड दे हिसाब नाल बना सकते हो जो उहदे नाल काम करे, तां जां जिन्नियां भी ऑलरेडी बनिया हुई प्रोटोकॉल ने उन्हां ते इसकी डिपेंडेंसी नहीं है, तां करके ये फ्लैक्सीबल है। डिवाइस इंडिपेंडेंस, तो यह डिवाइस से डिपेंड नहीं कर दिया। मीडिया फ्लैक्सीबिलिटी, मीडिया के कोड जिहड़े मर्जी कोडेक आप यूज करते हो जिहड़े मर्जी आप यूज कर सकते हैं, इस करके भी यह फ्लैक्सीबल है। एक्सटेंडेबिलिटी, इनू ज़्यादा बढ़ा सकते हैं। स्केलेबिलिटी, एक्सटेंडेबिलिटी तो स्केलेबिलिटी एक ही गल है, इनू बहुत बड़े लैवल से ले आया जा सकता, उस तरह दियाँ फैसिलिटी भी यह प्रोवाइड करती है। फिर आ गया इंटरप्रेटेबिलिटी। इंटरप्रेटेबिलिटी मतलब कि दूजे एक एनवायरनमेंट तो दूजे एनवायरनमेंट के भी बहुत ईजीली एडजस्ट हो जाती है, आप पढ़ भी लें। इंटरप्रेटेबिलिटी रैफर्स टू द एबिलिटी ऑफ डिफरेंट सिस्टम डिवाइस और सॉफ्टवेयर एप्लीकेशन टू वर्क टूगैदर। जे हुण आपां कह दईए भी इंडिया दे विच जिवें आपां नूं पता वैसे अपने रेसिज़म ते कास्टिज़म बहुत ज़्यादा, बट असल दे विच जे आपां देखिया जावे संविधान साडा कहिंदा भी असीं इत्थे साडे देश दे विच बहुत सारे भाषा बोलण वाले लोग, बहुत सारियां प्रजातियां जां जातां वाले लोग रहिंदे ने, इकट्ठे ही मोह प्यार मुहब्बत दे नाल रहिंदे ने। चलो ठीक है भी हुण जिहड़ा समां है उह पोलीटिशियनां ने वोटां लैण दे लई, इहनां नूं पता है भी लोकां नूं आपस दे विच लड़ावांगे आपां, तां उह धर्म दे नाम ते चाहे जातों के नाम से लोगों को लड़ा के फुट पाई जाती है, बट असल दे विच तां बहुत लंबे समय तो लोग रह रहे, कोई इतने दिक्कत ही नहीं सी एवें दी, है ना। सो उवें ही इंटरप्रेटेबिलिटी का मीनिंग है कि जे असी बहुत सारे सिस्टम डिवाइस इकट्ठे काम कर विदाउट एनी इंटरफेरेंस या विदाउट एनी प्रॉब्लम के कारण, है ना, उन्होंने इंटरप्रेटेबिलिटी बोलते हैं। अगला है इट इज़ ए एप्लीकेशन लेयर प्रोटोकॉल, ये भी पॉइंट याद रखना, एप्लीकेशन लेयर प्रोटोकॉल दैट फैसिलिटेट द एस्टैबलिशमेंट मॉडिफिकेशन एंड टर्मीनेशन ऑफ कम्युनिकेशन। ये तो उही गल्ला ने भी कम्युनिकेशन को एस्टैबलिश करना, मॉडिफाई करना, टर्मीनेश करना, ठीक है, बिटवीन एंड पॉइंट्स। एक क्लाइंट सर्वर मॉडल बेस्ड है, भी बहुत ज़्यादा इंपॉर्टेंट है, पूछ सकता है भी यह सिप है जी क्लाइंट सर्वर मॉडल बेस्ड है। वेयर द पार्टिसिपेंट इन ए कम्युनिकेशन सैशन आर रिप्रजेंटड एज सिप यूजर एजेंट, जिहड़े इहदे विच पार्टिसिपेंट हुंदे ने चाहे वह फोन हो गया चाहे लैपटॉप हो गया, है ना, वह सारे की हुंदे ने सिप यूजर एजेंट हुंदे ने। दी यूजर एजेंट कैन भी सॉफ्ट फोन हो सकते हैं, किसी फोन दे विच आपां जे सॉफ्टवेयर इंस्टॉल कर लईए तां उहनूं सॉफ्ट फोन बोलते हैं, आई पी फोन हो सकता है, वीडियो कॉन्फ्रेंसिंग सिस्टम वगैरह हो सकते हैं, ये सारे उही ने जिहड़े आपां ऑलरेडी पढ़ चुके हैं। तो फंक्शनैलिटी की गल करिए, आपां पहले सिप पढ़ रहे हूँ, फंक्शनैलिटी सारिया उही ने, सैशन एस्टैबलिशमेंट होंगी, ये कॉल की रूटिंग होंगी, फिर सैशन मॉडिफिकेशन होंगे, कॉल कंट्रोल, सारिया चीज़ा पार्क वगैरह सारा कुछ जिहड़ा कि एच पॉइंट 323 प्रोवाइड करता, वह सारिया चीज़ों के एग्जिस्ट कर दें। प्रेजेंट एंड इंस्टेंट मैसेजिंग, ये अवेलेबिलिटी स्टेटस, यूजर के स्टेटस का पता लग जाता भी वो अवेलेबल हैगा कि नहीं हैगा, है ना। एक्सचेंज टैक्सट मैसेज इन रियल टाइम, ये जी फंक्शनैलिटी है सिप प्रोवाइड करता भी तुम इंस्टेंट मैसेजिंग कर सकते हो, जिमें इंस्टाग्राम फेसबुक से करते हैं आप, बट जोड़ा एच पॉइंट 323 है वो इंस्टेंट मैसेजिंग की फैसिलिटी नहीं है, बट असी कोई होर एप्लीकेशन इंस्टॉल करके उहदे तों वाली फंक्शनैलिटी लै जरूर सकते हैं, बट ये बाय डिफॉल्ट ही होंगी है। ऑथेंटिकेशन एंड सिक्योरिटी, जिमें एच पॉइंट 323 के एच पॉइंट 235 प्रोटोकॉल से जी सिक्योरिटी प्रोवाइड करती थी, उवें ही सिप के अलग तो प्रोटोकॉल यूज कर सकते हैं आप, ट्रांसपोर्ट लेयर सिक्योरिटी, ये वाली प्रोटोकॉल सानू की प्रोवाइड करती है, सिक्योरिटी प्रोवाइड करती है, ठीक है। हुण अगे आ गया बहुत ज़्यादा इंपॉर्टेंट है, सिप ते एच पॉइंट 323 के डिफरेंस की है, ठीक है। पहली जेकर आप कंपलैक्सिटी की गल करिए, एच पॉइंट 323 जी ज़्यादा कंपलैक्स है, मोर कॉम्प्रीहेंसिव एंड कंपलैक्स। क्यों कंपलैक्स है, कहिंदा ये बहुत सारे सैट ऑफ प्रोटोकॉल एच पॉइंट 323 जी एनकंपासिस मतलब इकट्ठिया होकर बनिया ने, सैट ऑफ प्रोटोकॉल दैट हैंडल वेरियस आसपैक्ट्स ऑफ कम्युनिकेशन, कम्युनिकेशन के बहुत सारे आसपैक्ट्स नूं ये हैंडल करती है, जिमें कि कॉल सिग्नलिंग, कॉल कंट्रोल, मीडिया कंट्रोल, सप्लीमेंटरी सर्विस आप पढ़िया ने, सिक्योरिटी एच पॉइंट 200 आप हूँ ही पढ़ के एच पॉइंट 235,
ਤੇ ਸਪਲੀਮੈਂਟਰੀ ਜਿਵੇਂ ਕਾਲ ਨੂੰ ਪਾਰਕ ਕਰਨਾ, ਹੋਲਡ ਕਰਨਾ, ਰਿਕਾਰਡ ਕਰਨੀ, ਹੈ ਨਾ। ਸੋ ਇਹ ਸਾਰੀਆਂ ਸਰਵਿਸਿਸ ਇਕੱਠੀਆਂ ਹੀ H.323 ਪ੍ਰੋਵਾਈਡ ਕਰਦੀ ਆ। ਔਨ ਦੀ ਅਦਰ ਹੈਂਡ ਸਿਪ ਇਜ਼ ਏ ਸਿੰਪਲ ਪ੍ਰੋਟੋਕਾਲ ਦੈਟ ਫੋਕਸ ਪ੍ਰਾਈਮਰਲੀ ਔਨ ਕਾਲ ਸਿਗਨਲਿੰਗ ਐਂਡ ਸੈਸ਼ਨ ਇਨੀਸ਼ੀਏਸ਼ਨ। ਸਿਰਫ ਸੈਸ਼ਨ ਨੂੰ ਸਟੈਬਲਿਸ਼ਮੈਂਟ ਕਰਨ ਦੇ ਲਈ ਇਹ ਪ੍ਰੋਟੋਕਾਲ ਜਿਹੜੀ ਵਰਤੀ ਜਾਂਦੀ ਹੈ, ਜਾਂ ਰਿਲਾਇੰਗ ਔਨ ਦੀ ਅਦਰ ਪ੍ਰੋਟੋਕਾਲ ਫੋਰ ਸਪੈਸੀਫਿਕ ਫੰਕਸ਼ਨੈਲਿਟੀ। ਬਾਕੀ ਦੀਆਂ ਜਿਹੜੀਆਂ ਫੰਕਸ਼ਨੈਲਿਟੀ ਨੇ ਉਹਦੇ ਵਿੱਚ ਆਪਾਂ ਥਰਡ ਪਾਰਟੀ ਪ੍ਰੋਟੋਕਾਲ ਯੂਜ਼ ਕਰਦੇ ਹਾਂ, ਜਿਹੜਾ ਕਿ ਇਸ ਨੂੰ ਜ਼ਿਆਦਾ ਵਧੀਆ ਬਣਾਉਂਦਾ ਸਿਪ ਦਾ। ਤਾਂ ਕਰਕੇ ਉਹ ਪ੍ਰੋਟੋਕਾਲ ਵੀ ਸਾਰੀਆਂ ਅੱਡੋ ਅੱਡ ਨੇ, ਉਹਨਾਂ ਨੂੰ ਹੈਂਡਲ ਕਰਨਾ ਅਤੇ ਬਣਾਉਣਾ ਵੀ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ। ਸਟਰਕਚਰ ਜਿਹੜਾ ਹੈ ਉਹ H.323 ਦਾ ਕੰਪਲੈਕਸ ਇਸੇ ਕਰਕੇ ਹੋ ਜਾਂਦਾ ਕਿਉਂਕਿ ਸਾਰਾ ਕੰਮ ਉਹਦੇ ਅੰਡਰ ਹੀ ਹੋ ਰਿਹਾ। ਤਾਂ ਜੇ ਸਿਪ ਦੇ ਵਿੱਚ ਸਾਰੀਆਂ ਚੀਜ਼ਾਂ ਅਲੱਗ ਅਲੱਗ ਮੋਡਿਊਲਸ ਦੇ ਵਿੱਚ ਡਿਵਾਈਡ ਕੀਤੀਆਂ ਜਾਂਦੀਆਂ ਨੇ, ਤਾਂ ਇਹ ਸਿੰਪਲ ਆ। ਆਰਕੀਟੈਕਚਰ ਦੀ ਗੱਲ ਕਰੀਏ, ਇਹ ਸੈਂਟਰਲਾਈਜ਼ਡ ਆਰਕੀਟੈਕਚਰ ਫੋਲੋ ਕਰਦਾ ਜਿਹਦੇ ਵਿੱਚ ਸਾਰਾ ਕੁਛ ਇਕੱਠਾ ਹੀ ਹੁੰਦਾ, ਹੈ ਨਾ। ਅਤੇ ਜਿਹੜਾ ਸਿਪ ਹੈਗਾ ਇਹ ਡੀਸੈਂਟਰਲਾਈਜ਼ਡ ਅਤੇ ਡਿਸਟ੍ਰੀਬਿਊਟਡ ਆਰਕੀਟੈਕਚਰ ਫੋਲੋ ਕਰਦਾ, ਯਾਨੀ ਕਿ ਸਾਰਾ ਕੁਛ ਅਲੱਗ ਅਲੱਗ ਜਗ੍ਹਾ 'ਤੇ ਹੀ ਬਣਿਆ ਹੁੰਦਾ। ਸੈਂਟਰਲਾਈਜ਼ ਦੇ ਵਿੱਚ ਸਾਰਾ ਕੰਟਰੋਲ ਮੇਨ ਹੁੰਦਾ, ਜਿਹੜਾ ਗੇਟ ਕੀਪਰਸ ਦੇ ਕੋਲ ਕੰਟਰੋਲ ਹੁੰਦਾ, ਇਹਦੇ ਵਿੱਚ ਐਂਡ ਪੁਆਇੰਟਸ 'ਤੇ ਹੀ ਹੁੰਦਾ ਸਾਰਾ ਕੁਛ, ਠੀਕ ਆ। ਸੋ ਦੋ ਹੀ ਪੁਆਇੰਟ ਆਪਾਂ ਯਾਦ ਕਰਨੇ ਨੇ ਵੀ ਆਰਕੀਟੈਕਚਰ ਦੇ ਵਿੱਚ H.323 ਸੈਂਟਰਲਾਈਜ਼ਡ ਆ ਅਤੇ ਦੂਸਰਾ ਹੈਗਾ ਡੀਸੈਂਟਰਲਾਈਜ਼ਡ। ਇਹ ਆਪਾਂ ਨੂੰ ਪਤਾ ਹੀ ਹੈ ਵੀ ਸਿਪ ਹੈ ਜਿਹੜਾ ਇਹ ਫਲੈਕਸੀਬਲ ਹੈ, ਸਕੇਲੇਬਲ ਹੈ ਅਤੇ ਇੰਟਰਪ੍ਰੇਟੇਬਲ ਹੈ। ਨੋ ਸੈਂਟਰਲ ਅਥਾਰਟੀ ਆਪਾਂ ਪੜ੍ਹ ਚੁੱਕੇ ਹਾਂ ਵੀ ਡੀਸੈਂਟਰਲਾਈਜ਼ਡ ਹੁੰਦਾ, ਹੈ ਨਾ। ਨੈਕਸਟ ਆਪਾਂ ਇੰਟਰਪ੍ਰੇਟੇਬਿਲਟੀ ਦੀ ਗੱਲ ਕਰੀਏ। ਸਿਪ ਹੈ ਜਿਹੜਾ ਵਾਈਡਲੀ ਇੰਟਰਪ੍ਰੇਟੇਬਲ ਹੈ, ਮਤਲਬ ਬਹੁਤ ਸਾਰੇ ਵੱਖਰੇ ਸਿਸਟਮ ਦੇ ਨਾਲ ਜੁੜ ਸਕਦਾ। ਬਟ ਕਹਿੰਦਾ H.323 ਹੈ ਇਹ ਵੀ ਇੰਟਰਪ੍ਰੇਟੇਬਲ ਹੈ, ਬਟ ਇਹ ਉਹਦੇ ਜਿੰਨਾ ਨਹੀਂ ਹੈ, ਸਿਪ ਦੇ ਜਿੰਨਾ ਨਹੀਂ ਹੈਗਾ, ਠੀਕ ਹੈ। ਇਹ ਗੱਲ ਆਪਾਂ ਯਾਦ ਕਰ ਲੈਣੀ। ਅਗਲਾ ਹੈ ਕਾਲ ਸੈਟਅਪ। ਕਾਲ ਸੈਟਅਪ ਇਹਦੇ ਵਿੱਚ ਕੰਪਲੈਕਸ ਹੈ H.323 ਦੇ ਵਿੱਚ, ਕਿਉਂ? ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਸੈਟਅਪ ਸੀਰੀਜ਼ ਆਫ ਮੈਸੇਜ ਭੇਜਣੇ ਪੈਂਦੇ ਨੇ ਇੱਕ ਕਾਲ ਨੂੰ ਸੈਟਅਪ ਕਰਨ ਦੇ ਲਈ। ਇਸ ਤੋਂ ਉਲਟ ਜਿਹੜਾ ਸਿਪ ਹੈ ਉਹਦੇ ਵਿੱਚ ਕਾਲ ਸੈਟਅਪ ਬਹੁਤ ਹੀ ਸਿੰਪਲ ਹੈ। ਇਹਦੇ ਵਿੱਚ ਥ੍ਰੀ ਵੇ ਹੈਂਡ ਸ਼ੇਕਿੰਗ ਯੂਜ਼ ਹੁੰਦੀ ਆ, ਥ੍ਰੀ ਵੇ ਹੈਂਡ ਸ਼ੇਕਿੰਗ, ਠੀਕ ਹੈ। ਸਿਪ ਦੇ ਵਿੱਚ ਬਹੁਤ ਸਿੰਪਲ ਹੈ, ਥ੍ਰੀ ਵੇ ਹੈਂਡ ਸ਼ੇਕਿੰਗ ਟੈਕਨੀਕ ਯੂਜ਼ ਹੁੰਦੀ ਹੈ, ਤਾਂ ਕਰਕੇ ਕਾਲ ਸੈਟਅਪ ਜਿਹੜਾ ਇਹਦਾ ਸਿੰਪਲ ਹੈ ਥੋੜ੍ਹਾ ਜਿਹਾ। ਸਕੇਲੇਬਿਲਿਟੀ ਜੇ ਆਪਾਂ ਕੰਸੀਡਰ ਕਰੀਏ ਤਾਂ ਇਹ ਜ਼ਿਆਦਾ ਸਕੇਲੇਬਲ ਹੈ, ਸਿਪ ਜ਼ਿਆਦਾ ਸਕੇਲੇਬਲ ਹੈ 323 ਦੇ ਨਾਲੋਂ। ਸਿਪ ਜਿਹੜਾ ਟੈਕਸਟ ਬੇਸਡ ਹੈ, ਠੀਕ ਹੈ, ਇਹ ਵੀ ਗੱਲ ਯਾਦ ਆ ਰੱਖਣ ਲਈ ਇੰਪੋਰਟੈਂਟ ਹੈ। H.323 ਵਿਦ ਇਟਸ ਮੋਰ ਕੰਪਲੈਕਸ ਪ੍ਰੋਟੋਕਾਲ ਸੂਟ ਕੈਨ ਬੀ ਮੋਰ ਚੈਲੇਂਜਿੰਗ ਟੂ ਸਕੇਲ ਐਂਡ ਅਡੋਪਟ ਟੂ ਇਵੋਲਵਿੰਗ ਨੈਟਵਰਕ ਰਿਕੁਆਇਰਮੈਂਟ। ਜੇ ਕਹਿੰਦਾ ਵੱਡੇ ਲੈਵਲ 'ਤੇ ਇਹਨੂੰ ਇੰਪਲੀਮੈਂਟ ਕਰਨਾ ਪਵੇ ਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਕਿਉਂ ਔਖਾ ਹੋ ਜਾਂਦਾ ਹੈ? ਕਿਉਂਕਿ ਇਹਦਾ ਸਟਰਕਚਰ ਹੈ ਜਿਹੜਾ ਆਰਕੀਟੈਕਚਰ ਹੈ ਉਹ H.323 ਦਾ ਥੋੜ੍ਹਾ ਜਿਹਾ ਕੰਪਲੈਕਸ ਹੈ। ਪ੍ਰੈਜੈਂਸ ਐਂਡ ਇੰਸਟੈਂਟ ਮੈਸੇਜਿੰਗ, ਇਹ ਸਾਰਾ ਸਿਪ ਦੇ ਵਿੱਚ ਹੁੰਦਾ। ਇੰਸਟੈਂਟ ਮੈਸੇਜਿੰਗ ਅਤੇ ਉਹਦੀ ਪ੍ਰੈਜੈਂਸ ਵੀ, ਬੰਦਾ ਔਨਲਾਈਨ ਹੈਗਾ ਕਿ ਨਹੀਂ ਹੈਗਾ, ਬਟ ਇਹਦੇ ਵਿੱਚ ਅਡੀਸ਼ਨਲ ਪ੍ਰੋਟੋਕੋਲ ਆਪਾਂ ਨੂੰ ਯੂਜ਼ ਕਰਨੀਆਂ ਪੈਂਦੀਆਂ ਨੇ 323 ਦੇ ਵਿੱਚ, ਠੀਕ ਹੈ। ਆਹ ਹੈਗਾ ਸਿਪ ਦਾ ਸੈਸ਼ਨ। ਥ੍ਰੀ ਵੇ ਹੈਂਡ ਸ਼ੇਕਿੰਗ ਹੈ, ਪਹਿਲਾ, ਦੂਜਾ ਅਤੇ ਤੀਜਾ। ਸਭ ਤੋਂ ਪਹਿਲਾਂ ਕਾਲਰ ਸੈਂਡਰ ਜਿਹੜਾ ਇੱਕ ਮੈਸੇਜ ਭੇਜੂਗਾ, ਇਨਵਾਈਟ ਐਡਰੈਸ ਆਪਸ਼ਨ, ਇਨਵਾਈਟ ਇਹਦਾ ਕੋਡ ਹੈ, ਅਤੇ ਇਹਨੇ ਓਕੇ ਐਡਰੈਸ ਕਰ ਦੇਣਾ, ਇਹਨੇ ਅਕਨੋਲੇਜਮੈਂਟ ਭੇਜ ਦੇਣੀ ਹੈ, ਠੀਕ ਆ। ਉਸ ਤੋਂ ਬਾਅਦ ਆਡੀਓ ਐਕਸਚੇਂਜ ਹੋਣ ਲੱਗ ਗਈ। ਪਹਿਲਾਂ ਇਨਵਾਈਟ ਭੇਜਿਆ, ਉਹਨੇ ਓਕੇ ਭੇਜਿਆ, ਇਹਨੇ ਅਕਨੋਲੇਜਮੈਂਟ ਤਾਂ ਭੇਜਿਆ ਵੀ ਹਾਂ ਤੇਰਾ ਓਕੇ ਮੇਰੇ ਕੋਲ ਪਹੁੰਚ ਚੁੱਕਿਆ ਅਤੇ ਹੁਣ ਮੈਂ ਤੈਨੂੰ ਅਕਨੋਲੇਜ ਕਰਦਾ। ਇਸ ਤੋਂ ਬਾਅਦ ਸਿੱਧਾ ਆਪਾਂ ਡੇਟਾ ਟ੍ਰਾਂਸਫਰ ਹੀ ਸਟਾਰਟ ਕਰਾਂਗੇ। ਫਿਰ ਐਕਸਚੇਂਜ ਆਫ ਆਡੀਓ ਵੀਡੀਓ ਕੋਈ ਵੀ ਡੇਟਾ ਹੋ ਸਕਦਾ, ਉਹ ਟ੍ਰਾਂਸਮਿਸ਼ਨ ਹੋਣ ਲੱਗ ਜਾਂਦੀ ਹੈ, ਅਤੇ ਐਂਡ 'ਤੇ ਇਹ ਬੰਦਾ ਜਦੋਂ ਸਾਰਾ ਡੇਟਾ ਭੇਜ ਦਿੰਦਾ ਬਾਏ ਕਰ ਦਿੰਦਾ, ਤਾਂ ਥ੍ਰੀ ਵੇ ਹੈਂਡ ਸ਼ੇਕਿੰਗ ਇਸ ਨੂੰ ਬੋਲਿਆ ਜਾਂਦਾ, ਠੀਕ ਆ। ਇੱਕ ਹੁੰਦਾ ਮੋਨੋਲਿਥਿਕ ਆਰਕੀਟੈਕਚਰ, ਇੱਕ ਹੁੰਦਾ ਮੋਡੂਲਰ ਆਰਕੀਟੈਕਚਰ। ਜੇ ਮੋਨੋਲਿਥਿਕ ਦੀ ਆਪਾਂ ਗੱਲ ਕਰੀਏ, ਮੋਨੋਲਿਥਿਕ ਐਜ਼ ਏ, ਮੋਨੋ ਦਾ ਮਤਲਬ ਹੁੰਦਾ ਸਿੰਗਲ, ਐਜ਼ ਏ ਸਿੰਗਲ ਯੂਨਿਟ ਹੀ ਆਪਣੇ ਕੋਲ ਇਹ ਚੀਜ਼ ਬਣਦੀ ਹੈ। ਜਿਵੇਂ ਆਪਾਂ ਕਾਰ ਕਹਿ ਦਈਏ, ਕਾਰ, ਬੱਸ, ਟਰੱਕ, ਜੀਪਾਂ ਇਹ ਬਣਦੀਆਂ ਨੇ। ਜੇ ਮਤਲਬ ਕਿ ਕੰਪਨੀ ਦੇ ਵਿੱਚ ਇਹ ਤਾਂ ਨਹੀਂ ਹੁੰਦਾ ਵੀ ਸਾਰਾ ਕੁਛ ਇਕੱਠਾ ਬਣੀ ਜਾਂਦਾ, ਕਿਸੇ ਜਗ੍ਹਾ 'ਤੇ ਟਾਇਰ ਬਣ ਰਹੇ ਨੇ ਉਹ ਟਾਇਰ ਹੀ ਬਣ ਰਹੇ ਨੇ, ਕਿਸੇ ਜਗ੍ਹਾ 'ਤੇ ਉਹਦਾ ਬੋਨਟ ਬਣ ਰਿਹਾ ਬੋਨਟ ਹੀ ਬਣ ਰਿਹਾ, ਗੇਅਰ ਬਣ ਰਿਹਾ, ਕਲੱਚ ਬਣ ਰਿਹਾ, ਸਾਰਾ ਸਮਾਨ ਪਾਰਟਸ ਦੇ ਵਿੱਚ ਬਣ ਰਿਹਾ, ਤਾਂ ਮੋਡਿਊਲਸ ਦੇ ਵਿੱਚ ਬਣ ਰਿਹਾ, ਉਹ ਸਾਰੇ ਇੱਕ ਦੂਜੇ ਨਾਲ ਇੰਡੀਪੈਂਡੈਂਟ ਹੋ ਰਹੇ ਨੇ। ਜੇਕਰ ਸਾਰੀਆਂ ਚੀਜ਼ਾਂ ਇੱਕ ਟਰੱਕ ਬਣਾਉਣ ਦੇ ਲਈ ਪਹਿਲਾਂ ਉਹਦੇ ਚਾਰੇ ਟਾਇਰ ਬਣਾ ਲਏ, ਫਿਰ ਉਹਦੀ ਬੋਡੀ ਬਣਾ ਲਈ, ਫਿਰ ਉਹਦਾ ਇੰਜਨ ਬਣਾ ਲਿਆ,
ਤਾਂ ਉਹ ਹੋ ਜਾਊਗਾ ਮੋਨੋਲਿਥਿਕ ਸਟਰਕਚਰ। ਤਾਂ ਉਹਦੇ ਵਿੱਚ ਕੰਪਲੈਕਸਿਟੀ ਬਹੁਤ ਜ਼ਿਆਦਾ, ਤੇ ਮੋਡੂਲਰ ਆਰਕੀਟੈਕਚਰ ਹੁੰਦਾ ਹਰੇਕ ਚੀਜ਼ ਇਹ ਮੋਡਿਊਲ ਹੈ ਜਿਹੜਾ ਪਹਿਲਾਂ ਇਹ ਦੂਜੇ ਦੇ ਨਾਲੋਂ ਇੰਡੀਪੈਂਡੈਂਟ ਹੈ। ਸਾਰੀਆਂ ਚੀਜ਼ਾਂ ਮੋਡਿਊਲਸ ਦੇ ਵਿੱਚ ਕਹਿ ਲਓ ਵੀ ਬਣਦੀਆਂ ਨੇ, ਤਾਂ ਮੋਡਿਊਲਸ ਦੇ ਵਿੱਚ ਕੰਮ ਕਰਨਾ ਸੌਖਾ ਹੋ ਜਾਂਦਾ, ਉਹਦੀ ਕੰਪਲੈਕਸਿਟੀ ਘੱਟ ਜਾਂਦੀ ਹੈ ਤੇ ਉਹਦੀ ਕੋਸਟ ਘੱਟ ਜਾਂਦੀ ਹੈ। ਜਿਵੇਂ ਹੁਣ ਟਾਇਰ ਬਣਾਉਣ ਵਾਲਾ ਕੰਮ ਆ, ਟਰੱਕ ਬਣਾਉਣ ਵਾਲਾ ਕੰਮ ਆ, ਉਹਦੇ ਵਿੱਚ ਇੱਕ ਜਿਹੜੇ ਬੰਦੇ ਇਕੱਲੇ ਟਾਇਰ ਹੀ ਬਣਾਉਂਦੇ ਆ ਤਾਂ ਉਹ ਜ਼ਿਆਦਾ ਪ੍ਰੋਡਕਟੀਵਿਟੀ ਮਿਲੂਗੀ ਉੱਥੇ, ਤੇ ਨੰਬਰ ਆਫ ਪ੍ਰੋਡਕਟਸ ਨੇ ਜਿਹੜੇ ਪਰ ਯੂਨਿਟ ਕੋਸਟ ਵੀ ਘਟੂਗੀ ਤੇ ਟਾਈਮ ਕੰਪਲੀਸ਼ਨ ਹੈ ਜਿਹੜਾ ਉਹ ਵੀ ਘਟੂਗਾ, ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਡਕਟ ਆਪਣੇ ਕੋਲ ਲਾਂਚ ਹੋ ਜਾਣਗੇ। ਤਾਂ ਜਿਹੜਾ ਐਚ ਪੁਆਇੰਟ 323 ਹੈ ਉਹ ਇਹਦੇ ਬੇਸਡ ਹੈ, ਐਚ ਪੁਆਇੰਟ 323 ਮੋਨੋਲਿਥਿਕ ਸਟਰਕਚਰ ਫੋਲੋ ਕਰਦਾ ਤੇ ਸਿਪ ਹੈਗਾ ਜਿਹੜਾ ਉਹ ਮੋਡੂਲਰ ਸਟਰਕਚਰ ਫੋਲੋ ਕਰਦਾ। ਤਾਂ ਕਰਕੇ ਸਿਪ ਜਿਹੜਾ ਹੈ ਉਹ ਆਪਣਾ ਵਧੀਆ ਮੰਨਿਆ ਜਾਂਦਾ ਹੈ, ਲੈਸ ਕੰਪਲੈਕਸਿਟੀ ਆ ਉਹਦੀ, ਠੀਕ ਆ। ਸੋ ਕੁਛ ਡਿਫਰੈਂਸ ਦੇਖ ਲੈਂਦੇ ਆਪਾਂ ਐਚ ਪੁਆਇੰਟ 323 ਦੇ, ਐਚ ਪੁਆਇੰਟ 323 ਤੇ ਸਿਪ ਦੇ, ਇਹ ਸਟਾਰਟ ਕੀਤਾ ਸੀ ਆਈ ਟੀ ਯੂ ਨੇ, ਇੰਟਰਨੈਸ਼ਨਲ ਟੈਲੀਕਮਿਊਨੀਕੇਸ਼ਨ ਯੂਨਿਟਸ, ਇਹ ਸਿਪ ਨੇ ਸਟਾਰਟ ਕੀਤਾ ਸੀ, ਸੋਰੀ ਸਿਪ ਕਿਹਨੇ ਸਟਾਰਟ ਕੀਤਾ ਸੀ, ਆਈ ਈ ਟੀ ਐਫ ਇੰਟਰਨੈਟ ਇੰਜੀਨੀਅਰਿੰਗ ਟਾਸਕ ਫੋਰਸ ਸਿਪ, ਤੇ ਇਹ ਮੋਨੋਲਿਥਿਕ ਹੈ, ਮੋਡੂਲਰ ਆਪਾਂ ਪੜ੍ਹ ਹੀ ਲਿਆ, ਕੰਪਲੈਕਸ ਹੈ ਤੇ ਸਿੰਪਲ ਹੈ, ਲੈਸ ਸਕੇਲੇਬਲ ਹੈ, ਮੋਰ ਸਕੇਲੇਬਲ ਹੈ ਸਿਪ, ਬਾਈਨਰੀ ਇਨਕੋਡਿੰਗ ਹੈ ਇਹਦੇ ਵਿੱਚ ਟੈਕਸਟ ਬੇਸਡ ਇਨਕੋਡਿੰਗ ਹੈ, ਠੀਕ ਹੈ, ਨੋ ਇੰਸਟੈਂਟ ਮੈਸੇਜਿੰਗ ਪੋਸੀਬਲ, ਥਰਡ ਪਾਰਟੀ ਐਪਲੀਕੇਸ਼ਨ ਇੰਸਟਾਲ ਕਰਕੇ ਪੋਸੀਬਲ ਹੋ ਸਕਦੇ ਨੇ, ਬਟ ਇਹਦੇ ਵਿੱਚ ਸਿਪ ਦੇ ਵਿੱਚ ਬਾਈ ਡਿਫੋਲਟ ਹੀ ਆਪਣੇ ਕੋਲ ਇੰਸਟੈਂਟ ਮੈਸੇਜਿੰਗ ਹੁੰਦੀ ਹੈ, ਠੀਕ ਹੈ। ਸੋ ਆਪਾਂ ਸਵਾਲ ਦੇਖ ਲੈਂਦੇ ਹਾਂ ਹੁਣ, 12ਵਾਂ, ਟੋਟਲ 12 ਸਵਾਲ ਨੇ ਹੁਣ ਤੱਕ ਆਪਾਂ ਬੀ ਓ ਆਈ ਪੀ ਦੇ ਕਰ ਚੁੱਕੇ ਹਾਂ, 12 ਸਵਾਲ ਜਿਹੜੇ ਆਏ ਹੋਏ ਨੇ ਸਬ ਇੰਸਪੈਕਟਰ ਦੇ ਵਿੱਚ, ਵੈਸੇ ਤਾਂ ਦੂਜੇ ਵੀ ਆਪਾਂ ਕੁਛ ਕੀਤੇ ਨੇ ਪਰ ਆਪਾਂ ਆਏ ਹੋਏ ਸਵਾਲਾਂ ਦੀ ਹੀ ਕਾਊਂਟਿੰਗ ਕਰ ਰਹੇ ਹਾਂ। ਜਿਵੇਂ ਵਿੱਚ ਉਹਦੀ ਫੋਲੋਇੰਗ ਸਟੇਟਮੈਂਟ ਇਜ਼ ਕਰੈਕਟ ਪੁੱਛਿਆ ਗਿਆ ਵੀ ਕਿਹੜਾ ਠੀਕ ਆ, ਯੂ ਨੀਡ ਬੀ ਓ ਆਈ ਪੀ ਅਡਾਪਟਰ ਫੋਰ ਯੂਜ਼ਿੰਗ ਏ ਨੋਰਮਲ ਲੈਂਡਲਾਈਨ ਫੋਨ ਵਿਦ ਬੀ ਓ ਆਈ ਪੀ, ਇਹ ਤਾਂ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਵੀ ਨੋਰਮਲ ਲੈਂਡਲਾਈਨ ਫੋਨ ਨੂੰ ਪਹਿਲਾਂ ਵਾਲੇ ਪਾਰਟਸ ਦੇ ਵਿੱਚ ਜੇ ਅਸੀਂ ਬੀ ਓ ਆਈ ਪੀ ਅਡਾਪਟਰ ਉਹਦੇ ਨਾਲ ਲਗਾ ਦਾਂਗੇ ਤਾਂ ਉਹ ਬੀ ਓ ਆਈ ਪੀ ਫੋਨ ਹੀ ਬਣ ਜੂਗਾ, ਤਾਂ ਪਹਿਲੀ ਗੱਲ ਤਾਂ ਠੀਕ ਹੈ। ਦੂਜੀ ਗੱਲ ਕਹਿੰਦਾ ਸਿਪ ਅਨੇਬਲਸ ਦੀ ਬੀ ਓ ਆਈ ਪੀ, ਸਿਪ ਕਹਿੰਦਾ ਬੀ ਓ ਆਈ ਪੀ ਨੂੰ ਅਨੇਬਲ ਕਰਦਾ ਬਾਈ ਡਿਫਾਈਨਿੰਗ ਮੈਸੇਜ ਸੈਂਟ ਬਿਟਵੀਨ ਐਂਡ ਪੁਆਇੰਟਸ ਐਂਡ ਮੈਨੇਜਿੰਗ ਐਕਚੁਅਲ ਐਲੀਮੈਂਟਸ ਆਫ ਏ ਕਾਲ, ਇਹ ਆਪਾਂ ਪੜ੍ਹ ਹੀ ਚੁੱਕੇ ਹਾਂ ਵੀ ਜਿਹੜਾ ਥ੍ਰੀ ਵੇ ਹੈਂਡ ਸ਼ੇਕਿੰਗ ਹੁੰਦੀ ਹੈ, ਤਿੰਨ ਤਰ੍ਹਾਂ ਦੇ ਮੈਸੇਜ ਭੇਜਦਾ ਸਿਪ ਆਪਣੇ ਕੋਲ। ਸੋ ਥ੍ਰੀ ਵੇ ਹੈਂਡ ਸ਼ੇਕਿੰਗ ਦੇ ਨਾਲ ਇਹ ਆਪਣਾ ਸਿਪ ਹੈ ਜਿਹੜਾ ਕਮਿਊਨੀਕੇਟ ਕਰਦਾ, ਸਿਪ ਅਨੇਬਲਸ ਦੀ ਬੀ ਓ ਆਈ ਪੀ ਬਾਈ ਡਿਫਾਈਨਿੰਗ ਮੈਸੇਜ ਸੈਂਟ ਬਿਟਵੀਨ ਐਂਡ ਪੁਆਇੰਟ, ਜਿਹੜੇ ਉਹ ਮੈਸੇਜ ਹੁੰਦੇ ਨੇ ਉਹਨਾਂ ਦਾ ਸਟਰਕਚਰ ਡਿਫਾਈਨ ਕਰਨਾ, ਉਹਦੀ ਨੈਗੋਸ਼ੀਏਸ਼ਨ ਕਰਨੀ, ਉਹ ਸਾਰਾ ਕਿਹਦਾ ਕੰਮ ਹੈ, ਸਿਪ ਦਾ ਕੰਮ ਹੈ। ਸੋ ਇਹ ਦੋਨੋਂ ਹੀ ਠੀਕ ਨੇ ਗੱਲਾਂ, ਤਾਂ ਆਂਸਰ ਇਹਦਾ ਸੀ ਆ। ਅਗਲਾ ਸਵਾਲ ਹੈ, ਇਹ ਆਇਆ ਹੋਇਆ ਸਵਾਲ ਨਹੀਂ, ਵੈਸੇ ਇੰਟਰਨੈਟ ਤੋਂ ਸੈਨ ਫਾਉਂਡਰੀ, ਮੈਂ ਤੁਹਾਨੂੰ ਦੱਸਿਆ ਸੀ ਉਹਨਾਂ ਦੇ ਕੁਐਸਚਨ ਹੈ ਇਹ, ਵਿੱਚ ਉਹਦੀ ਫੋਲੋਇੰਗ ਸ਼ੁੱਡ ਬੀ ਰਿਪਲੇਸਡ ਵਿਦ ਕੁਐਸਚਨ ਮਾਰਕ ਇਨ ਦੀ ਫਿਗਰ ਸ਼ੋਨ ਬਿਲੋ, ਤਾਂ ਵੀ ਓ ਆਈ ਪੀ ਐਪਲੀਕੇਸ਼ਨ ਨੇ ਐਮ ਸੀ ਜੀ, ਐਚ ਪੁਆਇੰਟ 323, ਆਈ ਐਮ ਐਸ ਏ ਆਪਾਂ ਸਾਰੀਆਂ ਪੜ੍ਹੀਆਂ ਨੇ, ਐਸ ਐਮ ਟੀ ਪੀ ਐਚ ਨਹੀਂ ਹੁੰਦਾ, ਐਚ ਡੀ ਟੀ ਪੀ ਵੀ ਨਹੀਂ ਹੁੰਦਾ, ਸਿਪ ਹੁੰਦਾ, ਤਾਂ ਇੱਥੇ ਆਂਸਰ ਸੀ ਆਜੂਗਾ, ਠੀਕ ਹੈ, ਸੌਖਾ ਨਾ। ਅਗਲਾ, ਵਿੱਚ ਉਹਦੀ ਫੋਲੋਇੰਗ ਇਜ਼ ਮੋਰ ਲਾਈਟ ਵੇਟ ਪ੍ਰੋਟੋਕੋਲ ਅਮੰਗ ਲਿਸਟਡ ਬਿਲੋ, ਹੇਠ ਲਿਖਿਆ ਚੋਂ ਕਿਹੜੀ ਲਾਈਟ ਵੇਟ ਹੈ, ਇਹ ਆਪਾਂ ਨੂੰ ਪਤਾ ਹੀ ਹੈ, ਹੁਣੀ ਪੜ੍ਹਿਆ ਆਪਾਂ ਵੀ ਸਿਪ ਇਜ਼ ਏ ਲਾਈਟ ਵੇਟ ਪ੍ਰੋਟੋਕੋਲ, ਐਚ ਪੁਆਇੰਟ 323 ਇਜ਼ ਕੰਪਲੈਕਸ ਪ੍ਰੋਟੋਕੋਲ। ਅਗਲਾ ਸਵਾਲ ਹੈ, ਐਸਟੈਬਲਿਸ਼ਿੰਗ ਏ ਸੈਸ਼ਨ ਇਨ ਸੈਸ਼ਨ ਇਨੀਸ਼ੀਏਸ਼ਨ ਪ੍ਰੋਟੋਕੋਲ ਰਿਕੁਆਇਰ ਥ੍ਰੀ ਵੇ, ਥ੍ਰੀ ਵੇ ਕੀ ਚਾਹੀਦਾ, ਪ੍ਰੋਟੋਕੋਲ ਚਾਹੀਦਾ, ਸਿਸਟਮ ਚਾਹੀਦਾ, ਪੋਰਟ ਚਾਹੀਦਾ, ਹੈਂਡ ਸ਼ੇਕਿੰਗ, ਤਾਂ ਆਂਸਰ ਇਹਦਾ ਥ੍ਰੀ ਵੇ ਹੈਂਡ ਸ਼ੇਕਿੰਗ ਆਜੂਗਾ, ਠੀਕ ਹੈ। ਸੋ ਅਗਲਾ ਸਵਾਲ ਹੈ, ਸਿਪ ਇਜ਼ ਏ ਵੈਰੀ, ਸਿਪ ਕਹਿੰਦਾ ਉਹ ਇੰਡੀਪੈਂਡੈਂਟ ਹੈ, ਡਿਪੈਂਡੈਂਟ ਹੈ, ਕੰਪਲੈਕਸ ਹੈ ਅਤੇ ਫਲੈਕਸੀਬਲ ਹੈ। ਕੰਪਲੈਕਸ ਤਾਂ ਹੈ ਨਹੀਂ ਇਹ, ਇੰਡੀਪੈਂਡੈਂਟ ਕਹਿ ਸਕਦੇ ਹਾਂ, ਬਟ ਫਲੈਕਸੀਬਲ ਜ਼ਿਆਦਾ ਸੂਟ ਕਰਦਾ ਇਹ, ਸਿਪ ਪ੍ਰੋਟੋਕੋਲ ਇਜ਼ ਵੈਰੀ ਫਲੈਕਸੀਬਲ, ਠੀਕ ਹੈ, ਕਿਉਂਕਿ ਬਾਕੀ ਸਿਸਟਮ ਦੇ ਨਾਲ ਆਪਾਂ ਇਹਨੂੰ ਅਟੈਚ ਕਰ ਸਕਦੇ ਹਾਂ। ਸੋ ਇਹ ਸੀਗਾ ਬੀ ਓ ਆਈ ਪੀ ਦਾ ਪਾਰਟ 4, ਇਸ ਤੋਂ ਪਹਿਲਾਂ 3 ਪਾਰਟ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਸੋ ਇਹਦੇ ਵਿੱਚੋਂ 2 ਜਾਂ 3 ਸਵਾਲ ਪੁੱਛਣ ਦੀ ਸੰਭਾਵਨਾ, ਥਿਊਰੀ ਹੈ ਮੈਨੂੰ ਪਤਾ ਇਸ ਦਾ, ਥੋੜ੍ਹਾ ਜਿਹਾ ਤੁਹਾਨੂੰ ਘੱਟ ਸਮਝ ਆਊਗੀ ਕਿਉਂਕਿ ਇਹ ਸੌਖਾ ਟੌਪਿਕ ਨਹੀਂ ਹੈਗਾ, ਕੰਪਿਊਟਰ ਸਾਇੰਸ ਦੇ ਵਿੱਚ ਜਾਂ ਕਹਿ ਲਓ ਸਬ ਇੰਸਪੈਕਟਰ ਦੇ ਵਿੱਚੋਂ ਕੰਪਿਊਟਰ ਦਾ ਸਭ ਤੋਂ ਔਖਾ ਟੌਪਿਕ ਹੈ ਇਹ, ਬਟ ਫਿਰ ਵੀ ਆਪਾਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹਾਂ, ਪਾਰਟਸ ਦੇ ਵਿੱਚ ਕਰ ਰਹੇ ਹਾਂ, ਬ੍ਰੇਕ ਕਰਕੇ ਕਰ ਰਹੇ ਹਾਂ, ਥੋੜ੍ਹੀ ਥੋੜ੍ਹੀਆਂ ਚੀਜ਼ਾਂ ਕਰਕੇ ਕਰ ਰਹੇ ਹਾਂ, ਤਾਂ ਕਰਕੇ ਤੁਹਾਨੂੰ ਸਮਝ ਆਵੇ ਚੀਜ਼ਾਂ, ਹੈ ਨਾ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਬਾਕੀ ਦੋਸਤਾਂ ਮਿੱਤਰਾਂ ਤੱਕ ਵੀ ਪਹੁੰਚਾਇਆ ਕਰੋ।
ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਜੁੜੇ ਰਹੋ, ਬਾਕੀ ਵੀਡੀਓ ਦੇਖਦੇ ਰਹੋ। ਅਗਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਆਪਣਾ ਟੈਲੀਗ੍ਰਾਮ 'ਤੇ ਵੀ ਮੈਸੇਜ ਕਰ ਸਕਦੇ ਹੋ, ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਉੱਥੇ ਆਪਾਂ ਸਾਰੇ ਨੋਟਸ ਵੀ ਪਾਉਂਦੇ ਹਾਂ, ਤੁਸੀਂ ਉੱਥੋਂ ਨੋਟਸ ਲੈ ਸਕਦੇ ਹੋ, ਅਤੇ ਵਟਸਐਪ 'ਤੇ ਮੈਸੇਜ ਵੀ ਕਰ ਸਕਦੇ ਹੋ, ਉਹਦਾ ਵੀ ਮੈਂ ਨੰਬਰ ਤੁਹਾਨੂੰ ਆਲਰੇਡੀ ਦਿੱਤਾ ਹੋਇਆ। ਥੈਂਕ ਯੂ।